ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਤੁਹਾਡਾ ਸਾਡੇ ਚੈਨਲ ਪੰਜਾਬੀ ਸਵਾਦ ਕੁਕਿੰਗ ਦੇ ਵਿੱਚ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਸਵਾਦਿਸ਼ਟ ਸੂਜੀ ਤੇ ਗੁੜ ਦੇ ਲੱਡੂਆਂ ਦੀ ਰੈਸਪੀ ਲੈ ਕੇ ਆਏ ਹਾਂ। ਇਹ ਲੱਡੂ ਹੈ ਜਿਹੜੇ ਉਹ ਘਰ ਵਿੱਚ ਤੁਸੀਂ ਬਹੁਤ ਹੀ ਸੌਖੇ ਤਰੀਕੇ ਨਾਲ ਤੇ ਬਹੁਤ ਹੀ ਘੱਟ ਚੀਜ਼ਾਂ ਤੋਂ ਤਿਆਰ ਕਰ ਸਕਦੇ ਹੋ। ਤੇ ਇਹਨਾਂ ਲੱਡੂਆਂ ਦੀ ਸਭ ਤੋਂ ਵਧੀਆ ਗੱਲ ਇਹ ਹੈ ਵੀ ਇਹ ਲੱਡੂ ਬਣਾਉਣ ਵਿੱਚ ਤੁਹਾਨੂੰ ਜ਼ਿਆਦਾ ਘਿਓ ਦੀ ਵੀ ਲੋੜ ਨਹੀਂ ਹੁੰਦੀ। ਬਹੁਤ ਹੀ ਘੱਟ ਘਿਓ ਦੇ ਵਿੱਚ ਤੁਸੀਂ ਇਹ ਲੱਡੂ ਬਣਾ ਸਕਦੇ ਹੋਗੇ ਤੇ ਇਹ ਲੱਡੂ ਬੱਚਿਆਂ ਨੂੰ ਵੱਡਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੂਗੀ ਤੇ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਊਗੀ। ਜੇਕਰ ਸਾਡੀ ਵੀਡੀਓ ਇਹ ਪਸੰਦ ਆਈ ਤੁਹਾਨੂੰ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਆਓ ਆਪਾਂ ਹੁਣ ਇਹ ਲੱਡੂ ਬਣਾਉਣੇ ਸ਼ੁਰੂ ਕਰਦੇ ਹਾਂ। ਗੁੜ ਦੇ ਲੱਡੂ ਬਣਾਉਣ ਲਈ ਅਸੀਂ ਸਭ ਤੋਂ ਪਹਿਲਾਂ ਕੜਾਈ ਦੇ ਵਿੱਚ ਸੂਜੀ ਪਾ ਲੈਣੀ ਹੈ ਕੌਲੀ, ਤੇ ਇਹਨੂੰ ਅਸੀਂ ਮੀਡੀਅਮ ਫਲੇਮ ਤੇ ਕਰਕੇ ਸੁੱਕਾ ਭੁੰਨਾਂਗਾ। ਇਹਦੇ ਵਿੱਚ ਘਿਓ ਨਹੀਂ ਪਾਉਣਾ ਹੈਗਾ ਹਜੇ ਅਸੀਂ। ਤੇ ਇਹ ਜਿਹੜੇ ਆਪਾਂ ਲੱਡੂ ਬਣਾ ਕੇ ਤਿਆਰ ਕਰਾਂਗੇ ਇਹਦੇ ਵਿੱਚ ਘਿਓ ਦੀ ਜ਼ਰੂਰਤ ਹੈ ਜਿਹੜੀ ਬਹੁਤ ਹੀ ਘੱਟ ਜ਼ਰੂਰਤ ਪੈਂਦੀ ਹੈ, ਯਾਨੀ ਕਿ ਇਹਦੇ ਵਿੱਚ 2-3 ਬੂੰਦ ਘਿਓ ਨਾਲ ਹੀ ਆਪਣੇ ਜਿਹੜੇ ਲੱਡੂ ਬਣ ਕੇ ਤਿਆਰ ਹੋ ਜਾਣਗੇ। ਜ਼ਿਆਦਾ ਆਪਾਂ ਨੂੰ ਘਿਓ ਨਹੀਂ ਪਾਉਣਾ ਪੈਣਾ ਇਹਦੇ ਵਿੱਚ। ਤੇ ਦੂਸਰੀ ਜਿਹੜੀ ਆਪਾਂ ਸੂਜੀ ਲੈਣੀ ਹੈਗੀ ਉਹ ਜ਼ਿਆਦਾ ਮੋਟੀ ਨਹੀਂ ਲੈਣੀਗੀ। ਜੇ ਤੁਹਾਡੇ ਕੋਲ ਬਰੀਕ ਸੂਜੀ ਨਹੀਂ ਹੈਗੀ ਤਾਂ ਤੁਸੀਂ ਇਹਨੂੰ ਗ੍ਰਾਈਂਡਰ ਵਿੱਚ ਪੀਸ ਕੇ ਬਰੀਕ ਕਰ ਸਕਦੇ ਹੋਗੇ। ਤੇ ਹੁਣ ਆਪਾਂ ਸੂਜੀ ਨੂੰ ਭੁੰਨਦੇ ਰਹਿਣਾ, ਇਸ ਤਰ੍ਹਾਂ ਹਿਲਾਈ ਜਾਣਾਗਾ ਲਗਾਤਾਰ ਤੇ ਮੀਡੀਅਮ ਫਲੇਮ ਤੇ ਕਰਕੇ ਇਹਨੂੰ ਪਕਾਉਣਾਗਾ। ਜ਼ਿਆਦਾ ਹਾਈ ਫਲੇਮ ਤੇ ਨਹੀਂ ਪਕਾਉਣਾ ਇਹਨੂੰ। ਆਪਾਂ ਉਨਾ ਟਾਈਮ ਪਕਾਉਣਾ ਜਿੰਨਾ ਟਾਈਮ ਇਹਦੇ ਕਲਰ ਦੇ ਵਿੱਚ ਥੋੜਾ ਜਿਹਾ ਚੇਂਜ ਨਾ ਆਵੇ, ਹਲਕਾ ਜਿਹਾ ਚੇਂਜ ਲਿਆਉਣਾਗਾ। ਜ਼ਿਆਦਾ ਇਹਦਾ ਕਲਰ ਹੈ ਜਿਹੜਾ ਉਹ ਬਰਾਊਨ ਨਹੀਂ ਕਰਨਾ। ਸੂਜੀ ਨੂੰ ਅਸੀਂ 5 ਤੋਂ 7 ਮਿੰਟ ਭੁੰਨ ਲੈਣਾ ਤੇ ਅਸੀਂ ਇਹਨੂੰ 5 ਤੋਂ 7 ਮਿੰਟ ਦੇ ਲਗਭਗ ਭੁੰਨ ਲਿਆ ਤੇ ਥੋੜਾ ਜਿਹਾ ਇਹਦਾ ਕਲਰ ਚੇਂਜ ਹੋ ਗਿਆ। ਤੇ ਹੁਣ ਅਸੀਂ ਇਹਦੇ ਵਿੱਚ ਨਾਰੀਅਲ ਦਾ ਬੁਰਾਦਾ ਪਾਵਾਂਗੇ। ਅੱਧੀ ਕੌਲੀ ਅਸੀਂ ਨਾਰੀਅਲ ਦਾ ਬੁਰਾਦਾ ਪਾ ਰਹੇ ਹਾਂ। ਨਾਰੀਅਲ ਦਾ ਬੁਰਾਦਾ ਪਾਉਣ ਤੋਂ ਬਾਅਦ ਵੀ ਅਸੀਂ ਇਹਨੂੰ ਥੋੜਾ ਜਿਹਾ ਭੁੰਨ ਲੈਣਾ। ਇਹਦੇ ਨਾਲ ਕੀ ਨਾਰੀਅਲ ਦਾ ਬੁਰਾਦਾ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ ਤੇ ਇਹਦਾ ਸਵਾਦ ਹੈ ਵਧੀਆ ਆਊਗਾ। ਇਹਨੂੰ ਵੀ ਅਸੀਂ ਮੀਡੀਅਮ ਫਲੇਮ ਤੇ ਕਰਕੇ 5 ਤੋਂ 7 ਮਿੰਟ ਅਸੀਂ ਨਾਰੀਅਲ ਦਾ ਬੁਰਾਦਾ ਪਾ ਕੇ ਵੀ ਇਹਨੂੰ ਭੁੰਨ ਲਿਆ। ਤੇ ਹੁਣ ਅਸੀਂ ਇਹਦੇ ਵਿੱਚ 2 ਚਮਚ ਘਿਓ ਪਾ ਦਾਂਗੇ। ਘਿਓ ਹੈ ਜਿਹੜਾ ਬਹੁਤ ਹੀ ਥੋੜਾ ਪੈਂਦਾ ਇਹਦੇ ਵਿੱਚ। 2 ਚਮਚ ਅਸੀਂ ਇਹਦੇ ਵਿੱਚ ਘਿਓ ਪਾਇਆਗਾ ਤੇ ਘਿਓ ਪਾ ਕੇ ਹੁਣ ਅਸੀਂ ਇਹਨੂੰ ਮਿਕਸ ਕਰ ਲਾਂਗੇ। ਇਹਦੇ ਵਿੱਚ ਜ਼ਿਆਦਾ ਘਿਓ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਆਪਾਂ ਨੂੰ। ਤੇ ਬਹੁਤ ਹੀ ਘੱਟ ਘਿਓ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇ। ਤੇ ਹੁਣ ਅਸੀਂ ਇਹਨੂੰ 2 ਮਿੰਟ ਡਰਾਈ ਫਰੂਟ ਐਡ ਕਰ ਦਾਂਗੇ। ਅਸੀਂ ਥੋੜੀਆਂ ਜਿਹੀ ਕਿਸ਼ਮਿਸ਼ ਲਈਆਂ ਨੇ, ਮਗਜ਼ ਲਏ ਨੇ, ਕੱਟੇ ਹੋਏ ਬਦਾਮ ਲਏ ਨੇ ਤੇ ਅਸੀਂ ਨਾਰੀਅਲ ਜਿਹਨੂੰ ਆਪਾਂ ਖੋਪਾ ਕਹਿ ਦਿੰਦੇ ਉਹ ਲਿਆ। ਤੁਸੀਂ ਇਹਦੇ ਵਿੱਚ ਆਪਦੀ ਪਸੰਦੀਦਾ ਦੇ ਡਰਾਈ ਫਰੂਟ ਪਾ ਸਕਦੇ ਹੋ। ਤੇ ਹੁਣ ਇਹ ਚਾਰੇ ਚੀਜ਼ਾਂ ਅਸੀਂ ਇਹਦੇ ਵਿੱਚ ਪਾ ਕੇ ਥੋੜੀਆਂ ਜਿਹੀਆਂ ਭੁੰਨ ਲਾਂਗੇ। ਜੇ ਤੁਹਾਨੂੰ ਡਰਾਈ ਫਰੂਟ ਤੁਸੀਂ ਜ਼ਿਆਦਾ ਤੇਲ ਜਾਂ ਘਿਓ 'ਚ ਭੁੰਨਣਾ ਚਾਹੁੰਦੇ ਹੋ ਤਾਂ ਸਿੰਪਲ ਤੁਸੀਂ ਪਹਿਲਾਂ ਘਿਓ ਜਾਂ ਤੇਲ 'ਚ ਵੀ ਇਹਨੂੰ ਭੁੰਨ ਕੇ ਇਹਦੇ ਵਿੱਚ ਪਾ ਸਕਦੇ ਹੋਗੇ। ਤੇ ਜੇਕਰ ਕਈਆਂ ਨੂੰ ਡਰਾਈ ਫਰੂਟ ਪਸੰਦ ਨਹੀਂ ਹੁੰਦੇ ਤਾਂ ਤੁਸੀਂ ਇਹਨੂੰ ਛੱਡ ਵੀ ਸਕਦੇ ਹੋਗੇ। ਜੇ ਬੱਚਿਆਂ ਨੂੰ ਤੁਸੀਂ ਇਹ ਬਣਾ ਕੇ ਦੇ ਰਹੇ ਹੋਗੇ, ਬੱਚਿਆਂ ਨੂੰ ਵੀ ਡਰਾਈ ਫਰੂਟ ਆ ਜਿਹੜੇ ਉਹ ਵਧੀਆ ਨਹੀਂ ਲੱਗਦੇ, ਇਸ ਲਈ ਤੁਸੀਂ ਇਹਨੂੰ ਪੀਸ ਕੇ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਹੁਣ ਅਸੀਂ ਇਹਨੂੰ 2 ਮਿੰਟ ਇਸ ਤਰ੍ਹਾਂ ਹੀ ਭੁੰਨ ਲੈਣਾਗਾ। ਹੁਣ ਅਸੀਂ ਇੱਧਰ ਇੱਕ ਕੰਟੇਨਰ ਲੈ ਲਿਆ ਤੇ ਇਹਦੇ ਵਿੱਚ ਹੁਣ ਅਸੀਂ ਗੁੜ ਪਾ ਦੇਣਾ। ਗੁੜ ਨੂੰ ਮੈਲਟ ਕਰਨ ਲਈ ਇੱਕ ਕੌਲੀ ਅਸੀਂ ਇਹਦੇ ਵਿੱਚ ਗੁੜ ਲਿਆ। ਜਿਹੜੀ ਕੌਲੀ ਨਾਲ ਅਸੀਂ ਸੂਜੀ ਮਿਣੀ ਸੀਗੀ ਉਸੇ ਕੌਲੀ ਨਾਲ ਹੀ ਅਸੀਂ ਮਿਣ ਕੇ ਗੁੜ ਪਾ ਰਹੇ ਹਾਂ ਤੇ ਇਸੇ ਕੌਲੀ ਨਾਲ ਹੀ ਮਿਣ ਕੇ ਹੁਣ ਅਸੀਂ ਪਾਣੀ ਐਡ ਕਰ ਦੇਣਾ ਇਹਦੇ ਵਿੱਚ। ਇੱਕ ਕੌਲੀ ਅਸੀਂ ਪਾਣੀ ਪਾ ਦਾਂਗੇ ਤੇ ਇਹਦੀ ਕੋਈ ਅਸੀਂ ਇੱਕ ਤਾਰ ਵਾਲੀ ਚਾਸ਼ਨੀ ਨਹੀਂ ਬਣਾਉਣੀ ਹੈਗੀ, ਬਸ ਸਿੰਪਲ ਗੁੜ ਨੂੰ ਮੈਲਟ ਕਰਨਾ ਹੈ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਿਆ ਤੇ ਭੁੰਨ ਕੇ ਹੁਣ ਇਹ ਬਿਲਕੁਲ ਤਿਆਰ ਹੋ ਗਿਆ। ਤੇ ਹੁਣ ਅਸੀਂ ਗੈਸ ਨੂੰ ਬੰਦ ਕਰਕੇ ਇਹਨੂੰ ਨੀਚੇ ਉਤਾਰ ਕੇ ਥੋੜਾ ਜਿਹਾ ਠੰਡਾ ਹੋਣ ਲਈ ਰੱਖ ਦਾਂਗੇ। ਗੁੜ ਆਪਣਾ ਚੰਗੀ ਤਰ੍ਹਾਂ ਮੈਲਟ ਹੋ ਗਿਆ ਤੇ ਹੁਣ ਅਸੀਂ ਇਹਨੂੰ ਨੀਚੇ ਉਤਾਰ ਲਾਂਗੇ। ਤੇ ਜੋ ਆਪਾਂ ਸੂਜੀ ਵਾਲਾ ਮਟੀਰੀਅਲ ਤਿਆਰ ਕਰਕੇ ਰੱਖਿਆ ਉਹ ਵੀ ਠੰਡਾ ਹੋ ਗਿਆ। ਤੇ ਹੁਣ ਜਿਹੜਾ ਆਪਾਂ ਗੁੜ ਮੈਲਟ ਕਰਕੇ ਰੱਖਿਆ ਉਹ ਇਸ ਤਰ੍ਹਾਂ ਛਾਨਣੀ ਦੇ ਨਾਲ ਛਾਣ ਕੇ ਇਹਦੇ ਵਿੱਚ ਥੋੜਾ ਥੋੜਾ ਪਾਈ ਜਾਣਾ ਤੇ ਮਲਾਈ ਜਾਣਾਗਾ। ਇਹ ਗਰਮ ਗਰਮ ਹੀ ਇਹਦੇ ਵਿੱਚ ਐਡ ਕਰ ਦੇਣਾਗਾ, ਜ਼ਿਆਦਾ ਠੰਡਾ ਨਹੀਂ ਹੋਣ ਦੇਣਾ, ਨਹੀਂ ਤਾਂ ਫਿਰ ਇਹ ਚੰਗੀ ਤਰ੍ਹਾਂ ਮਿਕਸ ਨਹੀਂ ਹੋ ਪਾਊਗਾ। ਇਸ ਤਰ੍ਹਾਂ ਇਹਦੇ ਵਿੱਚ ਮਲਾਈ ਜਾਵਾਂਗੇ ਆਪਾਂ। ਅਸੀਂ ਦੇਖੋ ਚਾਸ਼ਨੀ ਸਾਰੀ ਇਹਦੇ ਵਿੱਚ ਪਾ ਦਿੱਤੀ ਹੈ ਤੇ ਹੁਣ ਅਸੀਂ ਇਹਨੂੰ ਮਿਕਸ ਵੀ ਕਰ ਦਿੱਤਾ ਚੰਗੀ ਤਰ੍ਹਾਂ ਹੀ। ਦੇਖੋ ਇਸ ਤਰ੍ਹਾਂ ਦਿਖਣ ਲੱਗ ਗਿਆ। ਤੇ ਹੁਣ ਅਸੀਂ ਇਹਨੂੰ 2-3 ਮਿੰਟ ਇਸ ਤਰ੍ਹਾਂ ਹੀ ਢੱਕ ਕੇ ਰੱਖ ਦੇਣਾ, ਜਿਹਦੇ ਨਾਲ ਸੂਜੀ ਆਪਣੀ ਚੰਗੀ ਤਰ੍ਹਾਂ ਇਹਦੇ ਵਿੱਚ ਫੁੱਲ ਜੂਗੀ। ਤੇ ਫਿਰ ਆਪਾਂ ਇਹਦੇ ਢੱਕ ਕੇ ਰੱਖ ਦਿੱਤਾ ਸੀ ਤੇ ਫਿਰ ਤੋਂ ਆਪਾਂ ਚੈੱਕ ਕੀਤਾ ਤਾਂ ਦੇਖੋ ਇਹ ਕਾਫੀ ਫੁੱਲ ਗਿਆ। ਤੇ ਹੁਣ ਅਸੀਂ ਇਹਦੇ ਲੱਡੂ ਬਣਾਉਣੇ ਸ਼ੁਰੂ ਕਰਦੇ ਹਾਂ। ਥੋੜਾ ਜਿਹਾ ਮਟੀਰੀਅਲ ਅਸੀਂ ਹੱਥ ਉੱਪਰ ਚੱਕਾਂਗੇ ਤੇ ਇਸ ਤਰ੍ਹਾਂ ਇਹਦੇ ਲੱਡੂ ਬਣਾਉਣੇ ਸ਼ੁਰੂ ਕਰਾਂਗੇ। ਹਾਂਜੀ, ਇਸ ਤਰ੍ਹਾਂ ਅਸੀਂ ਦੇਖੋ ਬਾਈਂਡ ਕਰਕੇ ਇਹਦਾ ਲੱਡੂ ਜਿਹੜਾ ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਇਸ ਤਰ੍ਹਾਂ ਅਸੀਂ ਸਾਰੇ ਲੱਡੂ ਬਣਾ ਕੇ ਤਿਆਰ ਕਰਕੇ ਇੱਕ ਪਲੇਟ ਦੇ ਵਿੱਚ ਰੱਖ ਲਾਂਗੇ। ਇਸ ਤਰ੍ਹਾਂ ਫਿਰ ਤੋਂ ਇਹਨੂੰ ਮਟੀਰੀਅਲ ਨੂੰ ਆਪਾਂ ਜ਼ਿਆਦਾ ਠੰਡਾ ਨਹੀਂ ਹੋਣ ਦੇਣਾ ਹੈਗਾ, ਨਹੀਂ ਤਾਂ ਫਿਰ ਇਹਦੇ ਲੱਡੂ ਜਿਹੜੇ ਉਹ ਸਹੀ ਤਰ੍ਹਾਂ ਨਹੀਂ ਵੱਟੇ ਜਾਣਗੇ। ਆਪਾਂ ਥੋੜੇ ਜਿਹੇ ਗਰਮ ਮਟੀਰੀਅਲ ਦੇ ਲੱਡੂ ਬਣਾਉਣੇ ਸ਼ੁਰੂ ਕਰ ਦੇਣੇ ਆ। ਇਸ ਤਰ੍ਹਾਂ ਅਸੀਂ ਸਾਰੇ ਲੱਡੂ ਬਣਾ ਕੇ ਤਿਆਰ ਕਰ ਲਏ ਨੇ। ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਸੂਜੀ ਤੇ ਗੁੜ ਤੋਂ ਬਹੁਤ ਹੀ ਸਵਾਦਿਸ਼ਟ ਲੱਡੂ ਤਿਆਰ ਕਰ ਸਕਦੇ ਹੋਗੇ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਤੇ ਸਾਡੇ ਚੈਨਲ ਪੰਜਾਬੀ ਸਵਾਦ ਕੁਕਿੰਗ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।